उल्लीनाशक फंगीसाइड बहुत सारिया कंपनियां दे बहुत सारे वक्रे वक्रे ब्रांड वक् वक् नावां दे उपर बाजार दे विच आउंदे ने। जदों किसी फंगस का अटैक अपनी फसल दे उपर हुंदा है जां प्रोटैक्शन दे लई आपां कोई फंगीसाइड करना है, जदों आपां खरीदन जाने आ बहुत सारिया कन्फ्यूजनां हुंदियां ने, उलझणा हुंदियां ने, किहड़ा फंगीसाइड खरीदीए, किहड़ा किन्ना चिर असर रखेगा, फसल की स्टेज के हिसाब नाल किहड़ा फंगीसाइड करिए जां इहदे विच किहड़े किहड़े टैक्निकल ने, इन्हां कुछ गल्लां नूं लै के अपने मनां दे विच कुछ उलझणा हुंदियां ने। अज दी इस वीडियो च इस बारे आपां गल करनी है। मैं चरणजीत सिंह, तुसीं देख रहे अपना यूट्यूब चैनल। सब तो पहले जिहड़े नवें किसान पहली वारी अपने चैनल ते आए ने, सबसक्राइब जरूर कर लो, नाल लगा बैल दा बटन भी दबा लो तां कि होर भी आने वाली वीडियो तुहाडे तक पहुँचदियां रहन। इस वीडियो आपां टॉप चार फंगीसाइड, चार ब्रांड के फंगीसाइड बारे गल करनी है, किहड़े किहड़े ये फंगीसाइड ने, किस तरीके काम करते हैं। फंगीसाइड होर भी बहुत सारिया कंपनियां के बहुत सारे ब्रांड के वक् वक् नावों के उपर आते हैं, पर मैं उन्हां दी वरतों नहीं कीती, बिना वरतों कीत्या उन्हां दे बारे गल करना सही नहीं है, तुहानू दसना सही नहीं है, इन्हां दे बारे आपां गल करनी है। सब तो पहले नंबर पर सजंटा कंपनी का एम ई स्टार टॉप फंगीसाइड, इहदे बारे आपां सारे जानते हैं। पहले नंबर दे इहनूं मैं लिया है, इहदे विच टैक्निकल जिहड़े ने अजॉक्सीस्ट्रोबिन 18.2% ते नाल डाइफेनोकोनाजोल 11.4%। एक किले दे विच इहदी आपां 200 ml डोज पाउणी है। 20 तों 25 दिन तक ये अपनी फसल नूं प्रोटैक्शन करता है, असर रखता है। अज आपां जे इहदी वरतों करदे आं तां अज तों 20-25 दिन तक अपने झोने नूं इह प्रोटैक्ट करता है। चंगा फंगीसाइड है, किसान काफ़ी ज़्यादा इहदी आपां वरतों करदे आं, काफ़ी वधिया इहदे रिजल्ट जिहड़े आपां नूं देखण नूं मिलदे ने। इहदे तों बाद दे विच बायर कंपनी दा नैटिवो फंगीसाइड दूसरे नंबर ते, इह लगभग दोवें जिहड़े फंगीसाइड ने एम ई स्टार टॉप ते नैटिवो टॉप फंगीसाइड ने जिहड़े पहले नंबर ते आपां इन्हां नूं तां इसे करके लिया है क्योंकि बहुत ही सोहणे तरीके दे आपां नूं इह रिजल्ट जिहड़े दिंदे आ। जिन्ने पैसे आपां इन्हां दे उपर खर्चदे आ तां उहनां दा दुख आपां नूं नहीं हुंदा, चंगे रिजल्ट दोवें जिहड़े आपां नूं दे जांदे आ। नैटिवो दी जे आपां गल करदे आ, इहदे विच टैबूकोनाजोल 50%, इहदे नाल ट्राइफ्लॉक्सीस्ट्रोबिन 25%, ये दो टैक्निकल इहदे विच हुंदे ने। इहदी डोज़ आपां 80 तों 100 ग्राम एक किले दे विच इहदी वरतों जिहड़ी इह करनी है। 20 तों 25 दिन ये भी सेम एम ई स्टार टॉप जिन्ना ही असर रखता है, 20 तों 25 दिन ही एम ई स्टार टॉप का आपां नूं प्रोटैक्शन मिलती है करन तो बाद दे विच, ते 20 तों 25 दिन ही आपां नूं नैटिवो भी अपने झोने दे विच जिहड़ा असर रखता है। डोज़ जिवें मैं तुहानूं दस्सिया है, इहदी 80 तों 100 ग्राम यूनिवर्सिटी वालों रिकमेंड की जाती है। बीमारी की स्टेज के हिसाब नाल इहदे तों ज़्यादा आपां डोज़ जिहड़ी है नहीं पाउणी, पानी वध ला सकदे हो तुहानूं ज़्यादा वधिया रिजल्ट मिलणगे, पर डोज़ वध पाओगे तां ज़्यादा वधिया रिजल्ट नहीं मिलणगे। इहदे तों बाद तीसरे नंबर ते अपना बासव कंपनी का अडैक्सर, ये भी काफ़ी मशहूर फंगीसाइड है। ये इपोक्सीकोनाजोल 62.5%, ये फ्लोक्सा पायरोडैक्स 62.5%, यदी डोज 300 ml प्रति एकड़ के वरतों जी करनी है। रिजल्ट ये 20 तों 25 दिन तक आपां नूं झोने दे विच प्रोटैक्शन जी देखने मिलती है। गल्लां सेम उही ने जिहड़ियां आपां पिछलियां वीडियो दे विच करदे रहे हैं कि ज़्यादा पानी लावांगे तां वधिया आपां नूं रिजल्ट देखने नूं मिलणगे, ज़्यादा समय तक आपां नूं वधिया उहदे रिजल्ट जिहड़े आ देखने नूं मिलणगे। ये भी चंगा फंगीसाइड है, पर इहनूं मैं तीसरे नंबर पर रखदा, पहले दो जिहड़े आ ਉਹ ਮੈਨੂੰ ਜ਼ਿਆਦਾ ਵਧੀਆ ਲੱਗਦੇ ਨੇ, ਹੋ ਸਕਦਾ ਤੁਹਾਨੂੰ ਇਹ ਜ਼ਿਆਦਾ ਵਧੀਆ ਲੱਗਦਾ ਹੋਵੇ, ਪਰ ਮੇਰੇ ਹਿਸਾਬ ਦੇ ਨਾਲ ਮੈਂ ਉਹਨਾਂ ਦੀ ਵਰਤੋਂ ਜਿਹੜੀ ਕੀਤੀ ਹੈ ਤਾਂ ਉਹ ਉਹਨਾਂ ਦੇ ਰਿਜ਼ਲਟ ਜ਼ਿਆਦਾ ਵਧੀਆ ਦੇਖਣ ਨੂੰ ਮਿਲੇ ਨੇ। ਕਿਸੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਜਿੱਥੇ ਇਸ ਫੰਗੀਸਾਈਡ ਨੇ ਕੰਮ ਕਰਨਾ ਹੈ, ਨੈਟਿਵੋ ਨੇ ਕੰਮ ਨਹੀਂ ਕਰਨਾ, ਐਮ ਈ ਸਟਾਰ ਟੌਪ ਨੇ ਕੰਮ ਨਹੀਂ ਕਰਨਾ, ਪਰ ਇਹਨੇ ਕੰਮ ਕਰ ਜਾਣਾ। ਕੋਈਆਂ ਸਥਿਤੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਉਹਨਾਂ ਨੇ ਕੰਮ ਕਰਨਾ, ਇਹਨੇ ਕੰਮ ਨਹੀਂ ਕਰਨਾ, ਇਸ ਕਰਕੇ ਇਹਨਾਂ ਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਆਪਣੀ ਸਮਝ ਦੇ ਮੁਤਾਬਕ ਆਪਾਂ ਇਹਨਾਂ ਦੀ ਵਰਤੋਂ ਜਿਹੜੀ ਇਹ ਕਰ ਸਕਦੇ ਹਾਂ। ਕਿਸੇ ਵੀ ਫੰਗੀਸਾਈਡ ਦੀ 2-3 ਸਾਲ ਤੱਕ ਵਰਤੋਂ ਨਹੀਂ ਕਰਨੀ ਚਾਹੀਦੀ, ਇਹਨਾਂ ਨੂੰ ਬਦਲ ਕੇ ਹੀ ਕਰਨਾ ਚਾਹੀਦਾ ਹੈ। ਜੇ ਆਪਾਂ ਇੱਕ ਵਾਰੀ ਨੈਟਿਵੋ ਦੀ ਵਰਤੋਂ ਕਰਦੇ ਹਾਂ, ਅਗਲੇ ਸਾਲ ਨੈਟਿਵੋ ਨੇ ਤੁਹਾਨੂੰ ਰਿਜ਼ਲਟ ਬਹੁਤ ਘੱਟ ਦੇਣੇ ਆ, ਉਸ ਤੋਂ ਬਾਅਦ ਦੇ ਵਿੱਚ ਆਪਾਂ ਕੋਈ ਹੋਰ ਜਿਹੜਾ ਫੰਗੀਸਾਈਡ ਹੈ ਆਪਣੇ ਹਿਸਾਬ ਦੇ ਨਾਲ ਬਦਲ ਕੇ ਕਰ ਸਕਦੇ ਹਾਂ। ਇਹਦੇ ਤੋਂ ਬਾਅਦ ਦੇ ਵਿੱਚ ਚੌਥੇ ਨੰਬਰ ਤੇ ਅਡਾਮਾ ਕੰਪਨੀ ਦਾ ਕਸਟੋਡੀਆ, ਇਹਦੇ ਵਿੱਚ ਜਿਹੜੀ ਟੈਕਨੀਕਲ ਆਪਾਂ ਨੂੰ ਮਿਲ ਜਾਂਦੇ ਨੇ, ਟੈਬੂਕੋਨਾਜੋਲ 18.3% ਤੇ ਅਜੋਕਸੀਸਟ੍ਰੋਬਿਨ 11%, ਇਹ ਕਾਫੀ ਚੰਗੇ ਟੈਕਨੀਕਲ ਨੇ। ਇਹਦੀ ਡੋਜ਼ ਜਿਹੜੀ ਆਪਾਂ ਇੱਕ ਕਿੱਲੇ ਦੇ ਵਿੱਚ ਪਾਉਣੀ ਹੈ, 300 ml ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦੀ ਵਰਤੋਂ ਜਿਹੜੀ ਇਹ ਕਰਨੀ ਹੈ। ਇਹਦੀ ਜਿਹੜੀ ਪ੍ਰੋਟੈਕਸ਼ਨ ਹੈ 20 ਤੋਂ ਲੈ ਕੇ 22 ਦਿਨ ਇਹਦੀ ਪ੍ਰੋਟੈਕਸ਼ਨ ਥੋੜ੍ਹੀ ਜਿਹੀ ਘੱਟ ਹੈ। ਦੂਜੇ ਜਿੰਨੇ ਪਿਛਲੇ ਜਿਹੜੇ 3 ਫੰਗੀਸਾਈਡ ਨੇ ਉਹ 20 ਤੋਂ 25 ਦਿਨ ਤੱਕ ਅਸਰ ਰੱਖਦੇ ਨੇ, ਪਰ ਇਹ 20 ਤੋਂ 22 ਦਿਨ ਤੱਕ
ਪ੍ਰੋਟੈਕਸ਼ਨ ਦਿੰਦਾ, ਪਰ ਇਹ ਜਿਹੜੀ ਜਿਹੜੀ ਚੀਜ਼ ਹੈ ਨਾ, ਇਹ 100% ਸਹੀ ਨਹੀਂ ਹੈ। ਆਪਣੇ ਝੋਨੇ ਦੇ ਵਿੱਚ ਫੰਗਸ ਜਿਹੜੀ ਆਈ ਹੈ ਕਿੰਨੇ ਪਰਸੈਂਟ ਤੱਕ ਆਈ ਹੈ, ਕਦੋਂ ਆਪਾਂ ਇਹਦੀ ਵਰਤੋਂ ਕੀਤੀ ਹੈ, ਪਾਣੀ ਕਿੰਨਾ ਲਾਇਆ ਹੈ, ਇਹ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਅਹਿਮ ਹੁੰਦੀਆਂ ਨੇ, ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਜੇ ਆਪਾਂ ਇਸ ਅਡਾਮਾ ਦੇ ਕਸਟੋਡੀਆ ਦੀ ਸਹੀ ਤਰੀਕੇ ਦੇ ਨਾਲ ਵਰਤੋਂ ਕਰ ਲੈਂਦੇ ਹਾਂ ਤਾਂ ਇੰਨੇ ਵੀ ਫੁੱਲ ਆਪਾਂ ਨੂੰ ਬਹੁਤ ਸੋਹਣੇ ਰਿਜ਼ਲਟ ਦੇ ਜਾਣੇ ਆ। ਜੇ ਆਪਾਂ ਸਹੀ ਤਰੀਕੇ ਦੇ ਨਾਲ ਵਰਤੋਂ ਨਹੀਂ ਕਰਦੇ ਤਾਂ ਫਿਰ ਨੈਟੀਵੋ ਕਰ ਲਓ, ਐਮੀਸਟਾਰ ਟੋਪ ਕਰ ਲਓ, ਅਡੈਕਸਰ ਕਰ ਲਓ, ਜਿਹੜਾ ਮਰਜ਼ੀ ਕਰ ਲਓ, ਕਿਸੇ ਨੇ ਵੀ ਆਪਾਂ ਨੂੰ ਚੰਗੇ ਰਿਜ਼ਲਟ ਨਹੀਂ ਦੇਣੇ। ਆਪਣੇ ਕਰਨ ਦਾ ਤਰੀਕਾ ਚੰਗਾ ਹੋਣਾ ਚਾਹੀਦਾ ਹੈ। ਇਹ ਕੋਈ ਇਨਸੈਕਟੀਸਾਈਡ ਨਹੀਂ ਹੁੰਦੇ ਕਿ ਆਪਾਂ ਜਿੰਨਾ ਆਪਣੇ ਮਨ ਮੁਤਾਬਕ ਪਾਣੀ ਲਾ ਲਵਾਂਗੇ। ਪਾਣੀ ਆਪਾਂ ਘੱਟ ਨਹੀਂ ਲਾਉਣਾ, ਪਾਣੀ ਸਾਫ਼ ਲਾਉਣਾ ਹੈ, ਵਧੀਆ ਪਾਣੀ ਜਿਹੜਾ ਆਪਾਂ ਲਾਉਣਾ। ਅਤੇ ਮੇਨ ਗੱਲ ਜਿੱਥੇ ਆ ਕੇ ਮੁੱਕਦੀ ਹੈ ਕਿ ਆਪਾਂ ਫੰਗਸ ਨੂੰ ਸ਼ੁਰੂਆਤੀ ਟਾਈਮ ਦੇ ਵਿੱਚ ਹੀ ਫੜਨਾ ਹੈ। ਜ਼ਿਆਦਾ ਫੰਗਸ ਜਦੋਂ ਵੱਧ ਜਾਂਦੀ ਹੈ ਫਿਰ ਉਹ ਕੁਝ ਹੱਦ ਤੱਕ ਤਾਂ ਆਪਣਾ ਨੁਕਸਾਨ ਕਰ ਹੀ ਜਾਂਦੀ ਹੈ। ਜੇ ਸੀਥ ਬਲਾਈਟ ਜ਼ਿਆਦਾ ਆ ਜਾਂਦੀ ਹੈ ਤਾਂ ਉਹਨੂੰ, ਉਹਦੇ ਤੋਂ ਬਾਅਦ ਦੇ ਵਿੱਚ ਜੇ ਆਪਾਂ ਉਹਨੂੰ ਕੰਟਰੋਲ ਕਰਨ ਲੱਗਿਆਂ ਲੇਟ ਹੋ ਜਾਂਦੇ ਹਾਂ ਤਾਂ ਉਹਨੇ ਆਪਣੇ ਦਾਣੇ ਦਾਗੀ ਕਰ ਹੀ ਜਾਣੇ ਆ, ਬਾਅਦ ਦੇ ਵਿੱਚੋਂ ਦੀ ਜਿਹੜਾ ਮਰਜ਼ੀ ਫੰਗੀਸਾਈਡ ਕਰ ਲਈਏ। ਇਸ ਕਰਕੇ ਫੰਗ ਸਾਨੂੰ ਸ਼ੁਰੂਆਤੀ ਟਾਈਮ ਦੇ ਵਿੱਚ ਫੜ ਲੈਣਾ ਚਾਹੀਦਾ ਹੈ। ਜਿੰਨੇ ਵੀ ਕੀੜੇ ਨੇ, ਪੱਤਾ ਲਪੇੜ ਹੋ ਗਈ, ਗੋਭ ਦੀ ਸੁੰਡੀ ਹੋ ਗਈ, ਮੈਂ ਇਹਨਾਂ ਬਾਰੇ ਵੀਡੀਓ ਪਾਉਂਦਾ ਹੀ ਨਹੀਂ ਗਾ ਕਿਉਂਕਿ ਇਹ ਬਹੁਤ ਘੱਟ ਹੱਦ ਤੱਕ ਨੁਕਸਾਨ ਕਰਦੇ ਨੇ। ਇਹਨਾਂ ਦਾ ਰੌਲਾ ਜ਼ਿਆਦਾ ਹੈ ਪਰ ਨੁਕਸਾਨ ਕੋਈ ਨਹੀਂ ਹੁੰਦਾ। ਪਰ ਫੰਗਸਾਂ ਜਿਹੜੀਆਂ ਨੇ ਇਹਨਾਂ ਦਾ ਰੌਲਾ ਘੱਟ ਹੈ, ਇਹਨਾਂ ਦੇ ਬਾਰੇ ਆਪਾਂ ਜਾਣਦੇ ਘੱਟ ਹਾਂ, ਸੁਣਦੇ ਘੱਟ ਹਾਂ, ਪਰ ਇਹ ਜਿਹੜਾ ਨੁਕਸਾਨ ਇਹ ਕਰਦੀਆਂ ਨੇ ਨਾ, ਇਹਨਾਂ ਦੀ ਕੋਈ ਲਿਮਿਟ ਹੀ ਨਹੀਂ ਹੁੰਦੀ। ਇਹ ਬਹੁਤ ਜ਼ਿਆਦਾ ਹੱਦ ਤੱਕ ਨੁਕਸਾਨ ਆਪਣਾ ਕਰ ਸਕਦੀਆਂ ਨੇ। ਜ਼ਿਆਦਾ ਕਿਸਾਨ ਜਿਹੜੇ ਆ ਉਹ ਇਹਨਾਂ ਦੀ ਡੋਜ਼ ਆਪਣੇ ਮਨ ਮੁਤਾਬਕ ਜ਼ਰੂਰ ਵਧਾਉਣ ਦੇ ਉਹਨਾਂ ਨੂੰ ਚਾਹ ਜਿਹੜੀ ਰਹਿੰਦੀ ਹੈ ਕਿ ਆਪਾਂ ਫੰਗੀਸਾਈਡ ਜਿਹੜੀ ਹੁਣ ਨੈਟੀਵੋ ਦੀ ਡੋਜ਼ 80 ਤੋਂ 100 ਗ੍ਰਾਮ ਦੱਸੀਏ ਤਾਂ ਉਹਨਾਂ ਨੇ 120 ਗ੍ਰਾਮ ਪਾਉਣੀ ਹੈ। ਜੇ ਐਮੀਸਟਾਰ ਦੀ ਡੋਜ਼ 200 ਐੱਮ ਐੱਲ ਦੱਸੀਏ ਤਾਂ ਉਹਨਾਂ ਨੇ 300 ਐੱਮ ਐੱਲ ਪਾਉਣੀ ਹੈ ਜਾਂ 250 ਐੱਮ ਐੱਲ ਪਾਉਣੀ ਹੈ। ਡੋਜ਼ ਵੱਧ ਪਾਉਣ ਨਾਲ ਕੁਝ ਨਹੀਂ ਹੋਣਾ। ਤੁਸੀਂ 1 ਲੀਟਰ ਵੀ ਕਰ ਦਿਓਗੇ ਨਾ 1 ਕਿੱਲੇ ਦੇ ਵਿੱਚ ਤਾਂ ਵੀ ਤੁਹਾਨੂੰ ਚੰਗੇ ਰਿਜ਼ਲਟ ਨਹੀਂ ਮਿਲਣੇ। ਜੇ ਤੁਸੀਂ ਪਾਣੀ ਸਹੀ ਤਰੀਕੇ ਦੇ ਨਾਲ ਲਾਓਗੇ ਤਾਂ ਹੀ ਚੰਗੇ ਰਿਜ਼ਲਟ ਮਿਲਣੇ ਆ। ਪਾਣੀ ਤੁਸੀਂ 2 ਟੈਂਕੀਆਂ ਵੱਧ ਲਾ ਲਓ ਤੁਹਾਨੂੰ ਰਿਜ਼ਲਟ ਦਿਖਾਈ ਦੇਣਗੇ, ਪਰ ਤੁਸੀਂ ਜਿੰਨੇ ਮਰਜ਼ੀ ਐਮਐਲਏ ਦੀ ਡੋਜ਼ ਵਧਾਈ ਜਾਓ ਤੁਹਾਨੂੰ ਜੇ ਪਾਣੀ ਤੁਹਾਡਾ ਘੱਟ ਹੈ ਤਾਂ ਰਿਜ਼ਲਟ ਤੁਹਾਨੂੰ ਓਨੇ ਹੀ ਦਿਖਾਈ ਦੇਣਗੇ ਜਿੰਨੇ ਰਿਕਮੈਂਡਡ ਡੋਜ਼ ਦੇ ਨਾਲ ਤੁਹਾਨੂੰ ਦਿਖਾਈ ਦੇਣੇ ਆ। ਸੋ ਇਸ ਵੀਡੀਓ 'ਚ ਇਹੀ ਕੁਝ ਜਾਣਕਾਰੀ ਸੀ। ਇਹਨਾਂ ਦੀ ਡੋਜ਼ ਬਾਰੇ ਬਹੁਤ ਜ਼ਿਆਦਾ ਕਿਸਾਨ ਜਿਹੜੇ ਪੁੱਛਦੇ ਸੀ ਕਿਹੜੇ ਫੰਗੀਸਾਈਡ ਦੀ ਕਿੰਨੀ ਡੋਜ਼ ਪਾਉਣੀ ਚਾਹੀਦੀ ਹੈ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ ਹੈ। ਕਿਹੜੇ ਫੰਗੀਸਾਈਡ ਦੇ ਵਿੱਚ ਕਿਹੜੇ ਕਿਹੜੇ ਟੈਕਨੀਕਲ, ਕਿੰਨੇ ਪਰਸੈਂਟ ਟੈਕਨੀਕਲ ਹੁੰਦੇ ਨੇ, ਇਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ ਹੈ। ਫਿਰ ਵੀ ਜੇ ਕੋਈ ਤੁਹਾਡਾ ਸਵਾਲ ਰਹਿ ਗਿਆ ਤਾਂ ਹੇਠਾਂ ਕਮੈਂਟ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਕਰ ਜਾਇਆ ਕਰੋ, ਜਾਣਕਾਰੀ ਹੋਰ ਵੀ ਕਿਸਾਨਾਂ ਦੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।